हाँ जी, सत श्री अकाल जी। स्वागत है तुहाडा अपने चैनल कैरियर एंड इनफो दे विच। ते अज दी इस वीडियो विच आपां पंजाब जीके दे बहुत ही इंपोर्टेंट क्वेश्चन करांगे जो कि तुहाडे आउण वाले पेपरां लई बहुत हैल्पफुल होणगे ते महत्वपूर्ण वी होण वाले। ठीक है जी। सो वीडियो तुसीं अंत तक जरूर बने रहो ते जो भी चैनल ते पहली बार विजिट कर रहे हन मेक श्योर करो चैनल नूं जरूर हुणे सबसक्राइब करो अगे वी जो आउण वाली वीडियो हन उह तुहाडे तक टाइम टू टाइम पहुँच सकन, उहनां दा नोटिफिकेशन पहुँच सके। ठीक है जी। सो चलदे जी पहले क्वेश्चन नाल। पहला क्वेश्चन है जी, पंजाब दी स्टील सिटी किस राज नूं कहा जाता है? तो सो जी पंजाब दी स्टील सिटी वजों किस नूं जाणिया जाता है? तो जिन्हां नूं भी इहनां दे राइट आंसर पता होणगे जरूर कमेंट बॉक्स विच भी दस्सिओ। सो इहदा राइट आंसर जी मंडी गोबिंदगढ़। हाँ जी बिल्कुल राइट आंसर है, पंजाब दी स्टील सिटी किस नूं कहा जाता है, किहड़े राज नूं कहा जाता है? मंडी गोबिंदगढ़ नूं कहा जाता है। जरूर ध्यान रखियो। बाकी चलते हाँ अगले क्वेश्चन के बाद। उस तो बाद साल 2011 विच पंजाब की कुल आबादी किन्नी सी? 2011 तुहानू पता हरेक 10 साल बाद जो है जनगणना होंदी है जी, जिदा 2001 दे विच हुई, फिर 2000, ठीक है जी, 11 दे विच, फिर हुण 2021 दे विच हुई है। ठीक है। सो ये 2021 दी जो जनगणना हुई सी उस टाइम ते जो कुल आबादी सी पंजाब दी किन्नी सी इह तुसीं दसणा जी। जिन्हां नूं भी राइट आंसर पता है जरूर दसण दी कोशिश करो कमेंट बॉक्स दे विच। सो ये बिल्कुल राइट आंसर है, वो जी इसका बिल्कुल राइट आंसर है जी। ठीक है जी। सो ये किन्ना जी अंकड़े किन्ने हैं जे आप अंकों में दसीए तो 2,77,43,338। ठीक है जी। सो दोबारा तो रिपीट कर रहे, ध्यान सुनो 27। ठीक है जी। 2,77,43,338 जो है अपनी की है कुल आबादी है जी 2011 जो जनगणना हुई सी। जरूर ध्यान रखियो जिन्नी भी जानकारी दसी जा रही है। बाकी चलते हैं अगले क्वेश्चन के बाद। उस वाले जी अगला क्वेश्चन है, पंजाब का सब तो वड्डा शहर है? सो पंजाब का सब तो वड्डा शहर किहड़ा है? तो यह सानू पता होएगा। बाकी इसका कुल खेत्रफल किन्ना यह भी तुहानू आपां नाल नाल दस्सांगे। पहलां दस्सो जिन्हां नूं राइट आंसर पता है कि पंजाब का वड्डा शहर किहड़ा है। सो राइट आंसर लुधियाना। हाँ जी बिल्कुल, लुधियाना जो शहर है पंजाब का। ठीक है जी। सो यह है जी पंजाब का सब तो वड्डा शहर, तो इसका कुल खेत्रफल किन्ना है जी 559 KM2। ठीक है जी, वर्ग किलोमीटर जिन्हें मैं कहने हैं। ठीक है जी। जो अपनी KM2 यूनिट कह सकते हो तुम, बाकी मिलीमीटर हो सकते तो ध्यान कन्फर्म करके की आंसर देना है। ठीक है, एग्जाम के ध्यान नाल। ठीक है, देख के 159 वर्ग किलोमीटर। ठीक है जी। सो जरूर ध्यान रखो जी इस लुधियाने का खेत्रफल। बाकी चलते हैं अगले क्वेश्चन के बाद। उस तो बाद जी अकाल तख्त का निर्माण कदों होया? अकाल तख्त बारे भी क्वेश्चन बहुत इंपोर्टेंट है जी, दसो इसका राइट आंसर की होएगा। सो राइट आंसर 1606 दे विच। हाँ जी बिल्कुल, अकाल तख्त का जो निर्माण है सी वो 1606 ईस्वी विच कीता गया सीगा, ते किन्ना द्वारा कीता गया सी ये भी ध्यान रखना, श्री गुरु हरगोबिंद जी द्वारा। ठीक है, सिखा के 6वें गुरु है, उन्होंने द्वारा किया अकाल तख्त का निर्माण होया सी 1606 दे विच। जरूर ध्यान रखियो जिनी भी जानकारी दसी जा रही है जी। बाकी चलते हैं अगले क्वेश्चन के बाद। उस तो जी क्वेश्चन बहुत ही इंपोर्टेंट है, ध्यान में रखने वाला क्वेश्चन है जी, क्वेश्चन रिपीट हो चुके हैं बहुत बार पेपर के। जेहलम नदी का यूनानी नाम की है ये तुम्हें दसना है जी। इसका जो बिल्कुल राइट आंसर है वो जी हाई डेस्पस। हाँ जी हाई डेस्पस इसका बिल्कुल राइट आंसर है, इसका बिल्कुल राइट आंसर है। जेहलम नदी का की है यूनानी नाम जी हाई डेस्पस। ठीक है जी, भी जरूर ध्यान रखियो। बाकी चलते हैं जी अगले क्वेश्चन के बाद। उस तो जी हेठ लिखिया किस की बाणी श्री गुरु ग्रंथ साहिब विच दर्ज है? इन्हां चार ऑप्शन दसना जी, इसका राइट आंसर की होएगा। जिन्हां नूं पता है जरूर कमेंट बॉक्स विच दस्सिओ। सो राइट आंसर जी भगत कबीर जी की। हाँ जी बिल्कुल राइट आंसर जी, भगत कबीर जी की है गुरु ग्रंथ साहिब विच की है बाणी दर्ज है जी। जरूर ध्यान रखियो भी। बाकी चलते हैं अगले क्वेश्चन के बाद। उस तो जी मीरी अते पीरी, मीरी अते पीरी भी बहुत ही इंपोर्टेंट टॉपिक है जी। मीरी अते पीरी के प्रचारक कौन सन? सो इसका बिल्कुल राइट आंसर सारे पता होना चाहिए, श्री गुरु हरगोबिंद जी। हाँ जी बिल्कुल, सिखा के 6वें गुरु है जी, इसका बिल्कुल राइट आंसर है। मीरी पीरी की है प्रचारक हैं जी सिखा के 6वें गुरु, श्री गुरु हरगोबिंद जी। ठीक है, जरूर ध्यान रखियो। तो जेकर तुम्हें जानकारी वधिया लगती होंगी है सो वीडियो में वो तो लाइक शेयर जरूर करो फ्रेंड सर्कल के, चैनल में भी जरूर सबसक्राइब करके रख लो क्योंकि अगे भी जो आने वाले वीडियो हैं उन्होंने नोटिफिकेशन तुम्हें सब तो पहला मिल सके। ठीक है जी। सो चलते जी अगले क्वेश्चन के बाद, जरूर ध्यान रखियो। उस चिट्टा लहू किसने लिखा है? यह भी क्वेश्चन बहुत ही इंपोर्टेंट है जी। ठीक है जी, लेखक जो अपनिया बुक्स है फेमस बुक्स एंड ऑथर्स जो अपना एक टॉपिक है जी। सो यह भी तुम आप प्रोवाइड करवाया है, वीडियो प्रोवाइड करवाई हुई, जिन्हें भी इंट्रस्टड हैं वह तुम सर्च कर लो जी। ठीक है जी, फेमस बुक्स एंड ऑथर विद कैरियर एंड इनफो तुहाडे सामने वीडियो आएगी, वीडियो बहुत इंपोर्टेंट है। ठीक है जी, दो वीडियो बनाई हुई पार्ट वाइज, सो वो तुम्हें जरूर देख लेनी है इस वीडियो तो बाद।
ਸੋ ਇਹਦਾ ਜੀ ਬਿਲਕੁਲ ਜਿਹੜਾ ਚਿੱਟਾ ਲਹੂ ਜੋ ਹੈ ਇੱਕ ਇਸਦੀ ਰਚਨਾ ਹੈ ਜੇ ਕਿਸੇ ਨੇ ਲਿਖੀ ਹੈ ਇਹ ਲਿਖੀ ਹੈ ਜੀ ਨਾਨਕ ਸਿੰਘ ਜੀ ਨੇ। ਹਾਂਜੀ ਬਿਲਕੁਲ ਰਾਈਟ ਆਂਸਰ ਜੀ ਨਾਨਕ ਸਿੰਘ ਦਾ ਬਿਲਕੁਲ ਡੀ ਇਜ਼ ਦਾ ਰਾਈਟ ਆਂਸਰ ਹੈ ਜੀ ਚਿੱਟਾ ਲਹੂ ਜੋ ਠੀਕ ਹੈ ਲਿਖਿਆ ਗਿਆ ਹੈ ਠੀਕ ਹੈ। ਸੋ ਇਹ ਕਦੋਂ ਲਿਖਿਆ ਗਿਆ ਸੀਗਾ ਇਹ ਵੀ ਕੁਸ਼ਚਨ ਪਬਲਿਸ਼ ਕੀਤਾ ਗਿਆ ਸੀ 1932 ਦੇ ਵਿੱਚ ਠੀਕ ਹੈ ਜੀ। ਜਿੰਨੀ ਵੀ ਜਾਣੇ ਤੁਸੀਂ ਜਿਹੜੀ ਧਿਆਨ ਰੱਖਣੀ 1932 ਦੇ ਵਿੱਚ ਇਹ ਪਬਲਿਸ਼ ਕੀਤੀ ਗਈ ਸੀ ਚਿੱਟਾ ਲਹੂ ਕਿਹਨਾਂ ਦੁਆਰਾ ਨਾਨਕ ਸਿੰਘ ਜੀ ਦੁਆਰਾ ਅਤੇ ਤੁਸੀਂ ਇਮੇਜ ਦੇ ਸਕਦੇ ਹੋ ਇਹ ਹਾਂਜੀ ਨਾਨਕ ਸਿੰਘ ਠੀਕ ਹੈ ਜੀ। ਸੋ ਜ਼ਰੂਰ ਧਿਆਨ 'ਚ ਰੱਖਿਓ ਜੀ। ਬਾਕੀ ਚੱਲਦੇ ਹਾਂ ਅਗਲੇ ਕੁਸ਼ਚਨ ਦੇ ਵੱਲ। ਉਸ ਤੋਂ ਜੀ ਉਹ ਕਿਹੜੀ ਲਿਪੀ ਹੈ ਜਿਸ ਵਿੱਚ ਦਸ਼ਮ ਗ੍ਰੰਥ ਲਿਖਿਆ ਗਿਆ ਹੈ। ਸੋ ਦਸ਼ਮ ਗ੍ਰੰਥ ਕਿਹੜੀ ਲਿਪੀ ਵਿੱਚ ਲਿਖਿਆ ਗਿਆ ਇਹ ਤੁਸੀਂ ਦੱਸਣਾ ਜੀ। ਸੋ ਰਾਈਟ ਹੈ ਜੀ ਗੁਰਮੁਖੀ ਲਿਪੀ ਦੇ ਵਿੱਚ। ਹਾਂਜੀ ਬਿਲਕੁਲ ਗੁਰਮੁਖੀ ਲਿਪੀ ਹੈ ਇਸ ਵਿੱਚ ਕੀ ਹੈ ਠੀਕ ਹੈ ਜੀ। ਉਹ ਕਿਹੜੀ ਲਿਪੀ ਹੈ ਗੁਰਮੁਖੀ ਲਿਪੀ ਹੈ ਜੀ ਜਿਸ ਵਿੱਚ ਦਸ਼ਮ ਗ੍ਰੰਥ ਲਿਖਿਆ ਗਿਆ ਜੀ। ਸਾਰਿਆਂ ਨੂੰ ਦਸ਼ਮ ਗ੍ਰੰਥ ਦਾ ਪਤਾ ਹੋਏਗਾ। ਬਾਕੀ ਚੱਲਦੇ ਹਾਂ ਜੀ ਅਗਲੇ ਕੁਸ਼ਚਨ ਦੇ ਵੱਲ। ਜ਼ਰੂਰ ਧਿਆਨ 'ਚ ਰੱਖਿਓ। ਉਸ ਦੇ ਪੁਰਾਣੇ ਪੰਜਾਬ ਵਿੱਚ ਸੂਰਜ ਮੰਦਰ ਠੀਕ ਹੈ ਜੀ ਕਿੱਥੇ ਸਥਿਤ ਸੀ। ਸੋ ਪੁਰਾਣਾ ਪੰਜਾਬ ਤੁਹਾਨੂੰ ਪਤਾ ਹੋਏਗਾ ਜੋ ਪਾਕਿਸਤਾਨ ਵੀ ਵਿੱਚ ਨਾਲ ਹੁੰਦਾ ਸੀ 1947 ਤੋਂ ਪਹਿਲਾਂ ਠੀਕ ਹੈ ਜੀ। ਸੋ ਉਸ ਟਾਈਮ ਸੂਰਜ ਮੰਦਰ ਜੋ ਹੈ ਕਿੱਥੇ ਸਥਿਤ ਸੀ ਇਹ ਤੁਸੀਂ ਦੱਸਣਾ ਹੈ ਜੀ। ਸੋ ਰਾਈਟ ਹੈ ਜੀ ਮੁਲਤਾਨ ਦੇ ਵਿੱਚ। ਹਾਂਜੀ ਬਿਲਕੁਲ ਮੁਲਤਾਨ ਹੈ ਜੀ ਜੋ ਅੱਜ ਕੱਲ੍ਹ ਕਿੱਥੇ ਪਾਕਿਸਤਾਨ ਦੇ ਵਿੱਚ ਹੈ ਠੀਕ ਹੈ। ਪੁਰਾਣੇ ਪੰਜਾਬ ਵਿੱਚ ਸੂਰਜ ਮੰਦਰ ਸੀਗਾ ਜੋ ਉਹ ਕੀ ਸੀਗਾ ਇੱਥੇ ਸਥਿਤ ਜੀ ਮੁਲਤਾਨ ਦੇ ਵਿੱਚ ਠੀਕ ਹੈ ਧਿਆਨ 'ਚ ਰੱਖਣੀ ਹੈ। ਅਤੇ ਹੁਣ ਆਪਾਂ ਜਾਣਕਾਰੀ ਸ਼ੇਅਰ ਕਰਦੇ ਹਾਂ ਥੋੜ੍ਹੀ ਜੀ। ਸੋ ਸਭ ਤੋਂ ਪਹਿਲਾਂ ਤਾਂ ਜੀ ਮੁਲਤਾਨ ਜੋ ਪਾਕਿਸਤਾਨ ਵਿੱਚ ਰਹਿ ਗਿਆ ਹੈ ਠੀਕ ਹੈ। ਅਤੇ ਇੱਕ ਸੀ ਤੁਸੀਂ ਇਮੇਜ ਦੇ ਸਕਦੇ ਹੋ ਠੀਕ ਹੈ ਜੀ ਸੂਰਜ ਮੰਦਰ ਜੋ ਕਿ ਮੁਲਤਾਨ ਦੇ ਵਿੱਚ ਹੈ। ਬਹੁਤ ਮਸ਼ਹੂਰ ਕੁਸ਼ਚਨ ਹੈ ਜ਼ਰੂਰ ਧਿਆਨ 'ਚ ਰੱਖਿਓ ਜਿੰਨੀ ਵੀ ਜਾਣਕਾਰੀ ਦੱਸੀ ਜਾ ਰਹੀ ਹੈ। ਬਾਕੀ ਚੱਲਦੇ ਹਾਂ ਜੀ ਆਪਾਂ ਅਗਲੇ ਕੁਸ਼ਚਨ ਦੇ ਵੱਲ। ਉਸ ਨਿੰਬੂ ਜਾਤੀ ਦੇ ਕਿਸ ਫਲ ਦੀ ਪੈਦਾਵਾਰ ਵਿੱਚ ਪੰਜਾਬ ਮੋਰੀ ਹੈ ਠੀਕ ਹੈ ਜੀ। ਇਹ ਵੀ ਕੁਸ਼ਚਨ ਬਹੁਤ ਹੀ ਪੁਰਾਣਾ ਜੀ। ਕਈ ਵਾਰ ਇਹ ਵੀ ਪੁੱਛ ਲੈਂਦਾ ਕਿ ਜੋ ਆਪਾਂ ਇਹਦਾ ਆਂਸਰ ਹੋਏਗਾ ਠੀਕ ਹੈ ਜੀ। ਆਂਸਰ ਹੈ ਜੀ ਕਿੰਨੂ ਠੀਕ ਹੈ ਜੀ। ਕਿੰਨੂ ਦਾ ਉਤਪਾਦ ਸਭ ਤੋਂ ਜ਼ਿਆਦਾ ਕਿਹੜੇ ਠੀਕ ਹੈ ਜੀ ਰਾਜ ਵਿੱਚ ਹੁੰਦਾ। ਤਾਂ ਅਬੋਹਰ ਵਾਲੀ ਸਾਈਡ ਜੋ ਹੈ ਠੀਕ ਹੈ ਖੇਤਰ ਹੈ ਉਧਰਲੀ ਸਾਈਡ ਜੋ ਹੈ ਕਿੰਨੂ ਦਾ ਉਤਪਾਦ ਬਹੁਤ ਜ਼ਿਆਦਾ ਕੀਤਾ ਜਾਂਦਾ ਸੀ। ਪੰਜਾਬ ਜੋ ਹੈ ਇਸ ਜੋ ਹੈ ਪੈਦਾਵਾਰ ਵਿੱਚ ਫਲ ਦੀ ਪੈਦਾਵਾਰ ਵਿੱਚ ਕਿੰਨੂ ਦੀ ਪੈਦਾਵਾਰ ਵਿੱਚ ਬਹੁਤ ਮੋਹਰੀ ਹੈ ਮਸ਼ਹੂਰ ਹੈ ਠੀਕ ਹੈ ਜੀ। ਸੋ ਇਹ ਵੀ ਜ਼ਰੂਰ ਧਿਆਨ 'ਚ ਰੱਖੋ ਜੀ। ਬਾਕੀ ਚੱਲਦੇ ਆਪਾਂ ਅਗਲੇ ਕੁਸ਼ਚਨ ਦੇ ਵੱਲ। ਉਸ ਤੋਂ ਜੀ ਆਪਰੇਸ਼ਨ ਫਲੱਡ ਠੀਕ ਹੈ FOODS ਠੀਕ ਹੈ ਜੀ ਕਿਸ ਨਾਲ ਸੰਬੰਧਿਤ ਹੈ ਇਹ ਤੁਸੀਂ ਦੱਸਣਾ ਜੀ। ਸੋ ਇਸ ਬਾਰੇ ਆਪਾਂ ਸਾਰੀ ਜਾਣਕਾਰੀ ਸ਼ੇਅਰ ਕਰਾਂਗੇ ਕੀ ਸੀਗਾ ਕਦੋਂ ਸਟਾਰਟ ਹੋਇਆ ਸੀ ਠੀਕ ਹੈ ਜੀ ਸਾਰੀ ਜਾਣਕਾਰੀ ਸ਼ੇਅਰ ਕਰਾਂਗੇ। ਬਾਕੀ ਜਿਨ੍ਹਾਂ ਨੂੰ ਵੀ ਪਤਾ ਹੈ ਕਿਸ ਦੇ ਕਿਸ ਸੰਬੰਧਿਤ ਸੀਗਾ ਚਾਰ ਆਪਸ਼ਨਾਂ ਵਿੱਚੋਂ ਉਹ ਤੁਸੀਂ ਦੱਸਣ ਦੀ ਕੋਸ਼ਿਸ਼ ਕਰੋ। ਸੋ ਰਾਈਟ ਹੈ ਦੁੱਧ ਉਤਪਾਦ ਦੇ ਨਾਲ। ਹਾਂਜੀ ਦੁੱਧ ਉਤਪਾਦਨ ਦੇ ਨਾਲ ਕੀ ਹੈ ਇਹ ਆਪਰੇਸ਼ਨ ਜੋ ਸੀਗਾ ਠੀਕ ਹੈ ਜੀ ਫਲੱਡ ਆਪਰੇਸ਼ਨ। ਸੋ ਇਹ ਸੀਗਾ ਜੀ ਸੰਬੰਧਿਤ। ਹੁਣ ਆਪਾਂ ਜਾਣਕਾਰੀ ਸ਼ੇਅਰ ਕਰਦੇ ਹਾਂ ਇਹ ਸਟਾਰਟ ਕਦੋਂ ਕੀਤਾ ਗਿਆ ਸੀਗਾ 1970 ਦੇ ਵਿੱਚ ਠੀਕ ਹੈ ਜੀ 1970 ਦੇ ਗੇਟ ਵਿੱਚ ਸਟਾਰਟ ਕੀਤਾ ਗਿਆ ਸੀਗਾ। ਅਤੇ ਇਸ ਵਿੱਚ ਕੀ ਤੁਹਾਨੂੰ ਪਤਾ ਲੱਗ ਗਿਆ ਦੁੱਧ ਦੇ ਬਾਰੇ ਦੁੱਧ ਫਾਰਮਰ ਦੇ ਜੋ ਸੀਗੇ ਠੀਕ ਹੈ ਜੀ ਉਹਨਾਂ ਦੇ ਲਈ ਇੱਕ ਆਪਰੇਸ਼ਨ ਜਾਰੀ ਕੀਤਾ ਗਿਆ ਸੀਗਾ ਠੀਕ ਹੈ 13 ਜਨਵਰੀ 1970 ਦੇ ਵਿੱਚ ਠੀਕ ਹੈ ਜੀ। ਸੋ ਇਸ ਵਿੱਚ ਆਪਦੇ ਜੋ ਉਹਨਾਂ ਦੇ ਕਿੱਤੇ ਸੀਗੇ ਜੋ ਉਹਨਾਂ ਦੇ ਆਪਣੇ ਮੰਗ ਸੀਗੀ ਉਹ ਰੱਖੀ ਗਈ ਸੀ ਆਪਰੇਸ਼ਨ ਫਲੱਡ ਦੇ ਵਿੱਚ। ਜ਼ਰੂਰ ਧਿਆਨ 'ਚ ਰੱਖਿਓ ਦੁੱਧ ਉਤਪਾਦ ਦੇ ਨਾਲ ਸੰਬੰਧਿਤ ਹੈ ਠੀਕ ਹੈ। ਸੋ ਚੱਲਦੇ ਜੀ ਆਪਾਂ ਅਗਲੇ ਕੁਸ਼ਚਨ ਦਾ ਜ਼ਰੂਰ ਧਿਆਨ 'ਚ ਰੱਖਿਓ। ਉਸ ਦੇ ਪੁਰਾਣੇ ਕਾਲ ਵਿੱਚ ਸਿੰਧ ਦੀ ਪਹਾੜੀ ਇਲਾਕੇ ਨੂੰ ਕੀ ਕਿਹਾ ਜਾਂਦਾ ਸੀਗਾ। ਸੋ ਰਾਈਟ ਆਂਸਰ ਹੈ ਜੀ ਗੰਧਾਰ। ਹਾਂਜੀ ਗੰਧਾਰ ਕਿਹਾ ਜਾਂਦਾ ਸੀ ਜ਼ਰੂਰ ਧਿਆਨ 'ਚ ਰੱਖਿਓ ਵੀ ਠੀਕ ਹੈ। ਪੁਰਾਣੇ ਕਾਲ ਦੇ ਵਿੱਚ ਸਿੰਧ ਠੀਕ ਹੈ ਸਿੰਧ ਸੀਗਾ ਜੋ ਉਹਦੀਆਂ ਪਹਾੜੀਆਂ ਦੇ ਇਲਾਕੇ ਜੋ ਹੈ ਉਹਨਾਂ ਨੂੰ ਕੀ ਕਿਹਾ ਜਾਂਦਾ ਸੀਗਾ ਬੀਜ ਦਾ। ਬਿਲਕੁਲ ਰਾਈਟ ਆਂਸਰ ਹੋ ਜਾਏਗਾ ਜੀ ਜ਼ਰੂਰ ਧਿਆਨ 'ਚ ਰੱਖਿਓ। ਬਾਕੀ ਚੱਲਦੇ ਹਾਂ ਅਗਲੇ ਕੁਸ਼ਚਨ ਦੀ ਵੱਲ। ਉਸਦੇ ਗੰਧਾਰ ਜੋ ਸ਼ੈਲੀ ਹੈ ਦੀਆਂ ਮਹਾਨ ਰਚਨਾਵਾਂ ਕਿੱਥੇ ਸੁਰੱਖਿਅਤ ਹਨ। ਸੋ ਇਹ ਜੋ ਰਾਈਟ ਆਂਸਰ ਹੈ ਉਹ ਜੀ ਚੰਡੀਗੜ੍ਹ ਦੇ ਵਿੱਚ। ਹਾਂਜੀ ਚੰਡੀਗੜ੍ਹ ਸਾਨੂੰ ਪਤਾ ਹੋਏਗਾ ਗੰਧਾਰ ਜੋ ਸ਼ੈਲੀ ਹੈ ਠੀਕ ਹੈ ਉਹਦੇ ਜੋ ਮਹਾਨ ਰਚਨਾਵਾਂ ਹਨ ਜੀ ਸੁਰੱਖਿਅਤ ਕਿੱਥੇ ਹਨ ਚੰਡੀਗੜ੍ਹ ਦੇ ਵਿੱਚ। ਹਾਂਜੀ ਇਹ ਵੀ ਜ਼ਰੂਰ ਧਿਆਨ 'ਚ ਰੱਖਿਓ। ਬਾਕੀ ਚੱਲਦੇ ਹਾਂ ਜੀ ਆਪਾਂ ਅਗਲੇ ਕੁਸ਼ਚਨ ਦੇ ਵੱਲ। ਅਤੇ ਗੰਧਾਰ ਤੁਹਾਨੂੰ ਪਤਾ ਹੈ ਕੀ ਹਨ ਇਹ ਵੀ ਤੁਹਾਡਾ ਕੁਸ਼ਚਨ ਸ਼ੇਅਰ ਕਰਤਾ 13ਵਾਂ ਕੁਸ਼ਚਨ ਠੀਕ ਹੈ ਜੀ। ਉਸ ਛੱਤ ਬੀੜ ਠੀਕ ਹੈ ਛੱਤ ਬੀੜ ਚਿੜੀਆ ਘਰ ਜੋ ਹੈ ਬਹੁਤ ਮਸ਼ਹੂਰ ਹੈ ਜੀ। ਇਸ ਦੇ ਰਿਲੇਟਡ ਵੀ ਕੁਸ਼ਚਨ ਕਈ ਵਾਰ ਰਿਪੀਟ ਹੋ ਚੁੱਕਿਆ ਐਗਜ਼ਾਮ ਦੇ ਵਿੱਚ। ਸੋ ਇਹ ਕਿੱਥੇ ਹੈ ਠੀਕ ਹੈ ਜੀ ਇਹ ਕਿੱਥੇ ਜੀ ਇਹ ਤੁਸੀਂ ਦੱਸਣਾ ਹੈ। ਸੋ ਰਾਈਟ ਆਂਸਰ ਹੈ ਜੀ ਇਹ ਮੋਹਾਲੀ ਦੇ ਵਿੱਚ। ਹਾਂਜੀ ਬਿਲਕੁਲ ਜਿਹੜਾ ਛੱਤ ਬੀੜ ਜੋ ਚਿੜੀਆ ਘਰ ਹੈ ਇਹ ਮੋਹਾਲੀ ਦੇ ਵਿੱਚ ਹੈ। ਅਤੇ ਕਈ ਵਾਰ ਐਗਜ਼ਾਮਿਨਰ ਜੋ ਹੈ ਮੋਹਾਲੀ ਜੋ ਹੈ ਆਪਸ਼ਨ ਦੇ ਵਿੱਚ ਨਹੀਂ ਪਾਉਂਦਾ। ਬਾਕੀ ਆਪਾਂ ਪੂਰੀ ਜਾਣਕਾਰੀ ਸ਼ੇਅਰ ਕਰਨ ਲੱਗਿਆ ਜੀ ਧਿਆਨ 'ਚ ਰੱਖਿਓ। ਅਤੇ ਜੇਕਰ ਤੁਸੀਂ ਕੋਈ ਨੋਟਸ ਲਗਾਏ ਹੋਏ ਤਾਂ ਨੋਟਸ 'ਤੇ ਵੀ ਇਹ ਕੁਸ਼ਚਨ ਨੂੰ ਚੰਗੀ ਤਰ੍ਹਾਂ ਵਿਸਥਾਰ ਨਾਲ ਲਿਖ ਲਿਓ। ਸੋ ਜਾਣਕਾਰੀ ਸ਼ੇਅਰ ਕਰਦੇ ਹਾਂ ਜੀ। ਸੋ ਜੇ ਛੱਤਬੀੜ ਜੋ ਆਪਣਾ ਚਿੜੀਆ ਘਰ ਹੈ ਉਹ 1970 ਦੇ ਵਿੱਚ ਕੀ ਹੈ ਇਹ ਬਣਵਾਇਆ ਗਿਆ ਸੀ ਸਟਾਰਟ ਕੀਤਾ ਗਿਆ ਸੀਗਾ ਠੀਕ ਹੈ ਬਣਵਾਇਆ ਗਿਆ ਸੀਗਾ ਠੀਕ ਹੈ ਜੀ। ਅਤੇ ਛੱਤਬੀੜ ਕਿਉਂ ਨਾ ਰੱਖਿਆ ਗਿਆ ਇਹ ਜੀ ਛੱਤ ਪਿੰਡ ਦੇ ਵਿੱਚ ਜੀਰਕਪੁਰ ਜ਼ਿਲ੍ਹਾ ਅਤੇ ਸ਼ਹਿ ਆਪਣਾ ਜੋ ਜ਼ਿਲ੍ਹਾ ਹੈ ਉਹ ਮੋਹਾਲੀ ਠੀਕ ਹੈ ਜੀ। ਸੋ ਛੱਤਬੀੜ ਛੱਤ ਪਿੰਡ ਸੀਗਾ ਇਸ ਕਰਕੇ ਉਹ ਤਾਂ ਨਾ ਜੀਰਕਪੁਰ ਮੋਹਾਲੀ ਦੇ ਵਿੱਚ ਕੀ ਹੈ ਸਥਿਤ ਹੈ। ਛੱਤਬੀੜ ਚਿੜੀਆ ਘਰ 1970 ਵਿੱਚ ਸਟਾਰਟਿੰਗ ਹੋਈ ਸੀ। ਜ਼ਰੂਰ ਧਿਆਨ 'ਚ ਰੱਖੋ ਵੀ ਜਿੰਨੀ ਵੀ ਜਾਣਕਾਰੀ ਦੱਸੀ ਜਾ ਰਹੀ ਹੈ ਇਸ ਦੇ ਰਿਲੇਟਡ। ਬਾਕੀ ਚੱਲਦੇ ਹਾਂ ਜੀ ਆਪਾਂ ਅਗਲੇ ਕੁਸ਼ਚਨ ਦੇ ਵੱਲ। ਉਸ ਦੇ ਪੰਜਾਬ ਦੀਆਂ ਚਾਰੇ ਦੀਆਂ ਫਸਲਾਂ ਜੋ ਹਨ ਉਹ ਕੀ ਹਨ। ਸਾਰਾ ਚਾਰਾਂ ਆਪਸ਼ਨ ਦੱਸਣਾ ਜੀ।
सो राइट आंसर सारे नूं पता होएगा बाजरा ते जवार। हाँ जी बिल्कुल राइट आंसर है पंजाब दे जो चारे दी फसलां हन ओह हाँ जी बाजरा ते जवार। जरूर ध्यान रखियो जी। बाकी चलते हैं अगले क्वेश्चन दे वल। ਉਸ ਜੀ ਕਿਹੜੀ ਨਦੀ ਮਾਲਵੇ ਦੇ ਖੇਤਰਾਂ ਵਿੱਚ ਵਗਦੀ ਹੈ? ਇਹ ਵੀ ਕੁਸ਼ਚਨ ਬਹੁਤ ਹੀ ਇੰਪੋਰਟੈਂਟ ਹੈ ਜੀ, ਇਹਨਾਂ ਨਾਲ ਆਪਾਂ ਜਾਣਕਾਰੀ ਸ਼ੇਅਰ ਕਰਾਂਗੇ ਜੋ ਵੀ ਲਾਗਤ ਬਣੇਗੀ। ਸੋ ਰਾਈਟ ਆ ਜੀ ਸਤਲੁਜ। ਹਾਂਜੀ ਬਿਲਕੁਲ ਸਤਲੁਜ ਜੋ ਨਦੀ ਹੈ ਇਹ ਕੀ ਜੀ ਮਾਲਵੇ ਖੇਤਰ ਦੀ ਕੀ ਸਿੰਚਾਈ ਕਰਦੀ ਹੈ, ਮਾਲਵੇ ਖੇਤਰ ਵਿੱਚ ਵਹਿੰਦੀ ਹੈ, ਠੀਕ ਹੈ ਜੀ। ਸੋ ਇੱਕ ਜੋ ਕੁਸ਼ਚਨ ਬਹੁਤ ਇੰਪੋਰਟੈਂਟ ਹੁੰਦਾ ਜੀ, ਕਈ ਵਾਰ ਇਗਜ਼ਾਮ ਪੁੱਛਿਆ ਗਿਆ ਹੈ ਕਿ ਸਤਲੁਜ ਦੀਆਂ ਸਹਾਇਕ ਜੋ ਨਹਿਰਾਂ ਹਨ ਉਹ ਕਿਹੜੀਆਂ ਨਹਿਰਾਂ ਨਿਕਲਦੀਆਂ ਹਨ ਜੋ ਬਹੁਤ ਇੰਪੋਰਟੈਂਟ ਹਨ? ਪਹਿਲੀ ਹੈ ਜੀ ਸਰਹਿੰਦ ਫੀਡਰ, ਦੂਜੀ ਹੈ ਜੀ ਫਿਰੋਜ਼ਪੁਰ ਫੀਡਰ, ਠੀਕ ਹੈ ਜੀ, ਅਤੇ ਉਸ ਤੋਂ ਬਾਅਦ ਹੈ ਜੀ ਇਸਦਾ ਆਪਣਾ ਫਿਰੋਜ਼ਪੁਰ, ਠੀਕ ਹੈ ਜੀ, ਸਰਹਿੰਦ ਫੀਡਰ, ਸਰਹਿੰਦ, ਠੀਕ ਹੈ ਜੀ। ਇਹ ਜੋ ਨਹਿਰਾਂ ਹਨ ਜੀ ਦੋ ਤਿੰਨ ਇਹ ਤੁਸੀਂ ਧਿਆਨ 'ਚ ਰੱਖਣੀ ਹੈ। ਇਹ ਜੋ ਕੁਸ਼ਚਨ ਹੈ ਬਹੁਤ ਵਾਰੀ ਰਿਪੀਟ ਹੋ ਚੁੱਕਿਆ, ਕਿਹੜੀ ਨਦੀ ਤੋਂ ਨਿਕਲਦੀਆਂ ਹਨ, ਠੀਕ ਹੈ ਜੀ, ਕਿਹੜੇ ਦਰਿਆ ਤੋਂ ਨਿਕਲਦੇ ਹਨ? ਸੋ ਸਤਲੁਜ ਦਰਿਆ ਤੋਂ ਨਿਕਲਦੀਆਂ ਹਨ ਅਤੇ ਕਿਹੜੇ ਇਲਾਕੇ ਦੀ ਸਿੰਚਾਈ ਕਰਦੀਆਂ ਹਨ? ਇਹ ਵੀ ਕਈ ਵਾਰ ਪੁੱਛ ਲੈਂਦਾ ਤਾਂ ਮਾਲਵਾ ਖੇਤਰ ਦੀ, ਠੀਕ ਹੈ ਜੀ। ਸੋ ਇਹ ਵੀ ਜ਼ਰੂਰ ਧਿਆਨ 'ਚ ਰੱਖਿਓ ਜਿੰਨੀ ਵੀ ਜਾਣਕਾਰੀ ਤੁਹਾਨੂੰ ਦੱਸੀ ਜਾ ਰਹੀ ਹੈ। ਬਾਕੀ ਚੱਲਦੇ ਹਾਂ ਜੀ ਆਪਾਂ ਅਗਲੇ ਕੁਸ਼ਚਨ ਦੇ ਵੱਲ। ਉਸ ਤੋਂ ਬਾਅਦ ਜੀ ਹੇਠ ਲਿਖਿਆਂ ਵਿੱਚੋਂ ਕਿਹੜੇ ਜ਼ਿਲ੍ਹੇ ਵਿੱਚ ਚੋ ਚੋ ਹੁਣ ਕੀ ਹੁੰਦੇ ਆ ਜੀ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਚੋ ਜੋ ਬਣਦੇ ਆ ਜਿੱਦਾਂ ਆਪਣੇ ਪਹਾੜ ਹੁੰਦੇ ਆ, ਪਹਾੜੀ ਏਰੀਆ ਹੁੰਦਾ, ਠੀਕ ਹੈ ਜੀ, ਅਤੇ ਉਸ ਉਹਨਾਂ ਦਾ ਜਿਹੜਾ ਮੀਂਹ ਦਾ ਪਾਣੀ ਹੁੰਦਾ ਜਾਂ ਬਰਫ਼ ਜੋ ਪਿਘਲ ਕੇ ਆਉਂਦੀ ਹੈ ਤਾਂ ਉਸ ਨਾਲ ਕੀ ਹੈ ਚੋ ਬਣਦੇ ਆ, ਠੀਕ ਹੈ, ਉਹਨਾਂ ਨੂੰ ਆਪਾਂ ਚੋ ਕਹਿੰਦੇ ਜਿਹੜੇ ਉਹ ਦਰਾਰਾਂ ਜਿਹੀਆਂ ਬਣਦੀਆਂ, ਠੀਕ ਹੈ। ਸੋ ਇਹ ਤੁਸੀਂ ਦੱਸਣਾ ਜੀ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਹੈ? ਸੋ ਰਾਈਟ ਆਨਸਰ ਜੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ। ਹਾਂਜੀ ਹੁਸ਼ਿਆਰਪੁਰ ਤੁਹਾਨੂੰ ਪਤਾ ਹੀ ਹੈ ਇਹ ਕਿਹੜੇ ਏਰੀਆ ਵਿੱਚ ਪਾਸੇ ਪੈ ਜਾਂਦਾ, ਪਹਾੜੀ ਏਰੀਆ ਵਾਲੇ ਪਾਸੇ ਪੈ ਜਾਂਦਾ ਹੁਸ਼ਿਆਰਪੁਰ। ਸੋ ਇੱਥੇ ਜੋ ਹੈ ਚੋ ਜੋ ਹੁੰਦੇ ਹਨ, ਠੀਕ ਹੈ, ਜੋ ਬਾਰਿਸ਼ ਜਾਂ ਬਰਫ਼ ਜ਼ਿਲ੍ਹੇ ਜੋ ਚੀਜ਼ਾਂ ਹੁੰਦੀਆਂ ਹਨ ਉੱਥੋਂ ਜੋ ਦਰਾਰਾਂ ਬਣਦੀਆਂ ਹਨ ਤਾਂ ਉਹਨੂੰ ਚੋ ਕਹਿੰਦੇ ਆ, ਅਤੇ ਹੁਸ਼ਿਆਰਪੁਰ ਦੇ ਵਿੱਚ ਇਹ ਸਭ ਤੋਂ ਜ਼ਿਆਦਾ ਪਾਏ ਜਾਂਦੇ ਹਨ। ਜ਼ਰੂਰ ਧਿਆਨ 'ਚ ਰੱਖਿਓ। ਬਾਕੀ ਚੱਲਦੇ ਹਾਂ ਜੀ ਆਪਾਂ ਅਗਲੇ ਕੁਸ਼ਚਨ ਦੇ ਵੱਲ। ਉਸ ਦੇ ਭਾਖੜਾ ਡੈਮ ਕਿਸ ਦਰਿਆ 'ਤੇ ਸਥਿਤ ਹੈ? ਸੋ ਭਾਖੜਾ ਡੈਮ ਦੇ ਰਿਲੇਟਡ ਵੀ ਬਹੁਤ ਵਾਰ ਕੁਸ਼ਚਨ ਰਿਪੀਟ ਹੋ ਚੁੱਕੇ ਜੀ ਕਈ ਵਾਰ ਅਲੱਗ ਅਲੱਗ ਟੋਪਿਕ 'ਤੇ, ਠੀਕ ਹੈ ਜੀ। ਸੋ ਇਹ ਤਾਂ ਬਿਲਕੁਲ ਰਾਈਟ ਆਨਸਰ ਹੈ ਉਹ ਜੀ ਸਤਲੁਜ ਨਦੀ 'ਤੇ। ਹਾਂਜੀ ਬਿਲਕੁਲ, ਜਿਹੜਾ ਸਤਲੁਜ ਦਰਿਆ 'ਤੇ ਕੀ ਹੈ ਭਾਖੜਾ ਡੈਮ। ਸੋ ਭਾਖੜਾ ਡੈਮ ਵੀ ਬਹੁਤ ਮਸ਼ਹੂਰ ਹੈ ਜੀ, ਠੀਕ ਹੈ ਜੀ, ਕੁਸ਼ਚਨ ਬਹੁਤ ਵਾਰ ਰਿਪੀਟ ਹੋ ਚੁੱਕੇ ਇਹਦੇ ਰਿਲੇਟਡ ਵੀ। ਸੋ ਭਾਖੜਾ ਡੈਮ ਜੋ ਸਤਲੁਜ ਦਰਿਆ 'ਤੇ ਸਥਿਤ ਹੈ ਜੀ, ਜ਼ਰੂਰ ਧਿਆਨ ਰੱਖਿਓ। ਅਤੇ ਇੱਕ ਚੀਜ਼ ਮੈਨੂੰ ਹੋਰ ਤੁਸੀਂ ਦੱਸਿਓ, ਠੀਕ ਹੈ ਜੀ, ਕੁਸ਼ਚਨ ਬਹੁਤ ਇੰਪੋਰਟੈਂਟ ਹੈ ਕਿ ਇਸ ਦੇ ਨੇੜੇ ਜੋ ਬਾਰਡਰ ਕਿਹੜਾ ਪੈਂਦਾ ਹੈ? ਇਹ ਵੀ ਕੁਸ਼ਚਨ ਕਈ ਵਾਰ ਪੁੱਛਿਆ ਜਾਂਦਾ ਕਿ ਸਤਲੁਜ ਜੋ ਭਾਖੜਾ ਡੈਮ ਹੈ, ਠੀਕ ਹੈ ਜੀ, ਭਾਖੜਾ ਡੈਮ ਹੈ, ਉਸ ਦੇ ਨੇੜੇ ਜੋ ਬਾਰਡਰ ਹੈ ਉਹ ਕਿਹੜਾ ਪੈਂਦਾ ਹੈ? ਇਹ ਤੁਸੀਂ ਦੱਸਿਓ। ਬਾਕੀ ਤੁਹਾਨੂੰ ਕਮੈਂਟ ਬੋਕਸ ਵਿੱਚ ਆਪਣਾ ਕਮੈਂਟ ਵੀ ਦੇ ਦੀਜੀਏਗਾ, ਤੁਹਾਨੂੰ ਆਨਸਰ ਦੱਸ ਦਾਂਗੇ ਆਪਾਂ, ਅਤੇ ਜਿਨ੍ਹਾਂ ਨੂੰ ਪਤਾ ਹੋਏਗਾ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਜੀ। ਉਸ ਤੋਂ ਬਾਅਦ ਬਚਿੱਤਰ ਨਾਟਕ ਕਿਸ ਗੁਰੂ ਸਾਹਿਬਾਨ ਦੀ ਰਚਨਾ ਹੈ? ਇਹ ਵੀ ਕੁਸ਼ਚਨ ਬਹੁਤ ਇੰਪੋਰਟੈਂਟ ਹੈ ਜੀ, ਪੇਪਰ ਵਿੱਚ ਜੋ ਜੇਲ੍ਹ ਵਾੜਨ ਦਾ ਪੇਪਰ ਹੋਏ ਸੀਗੇ, ਠੀਕ ਹੈ ਜੀ, ਪਿਛਲੇ 2021 ਦੇ ਵਿੱਚ ਉਸ ਵਾਰ ਕੁਸ਼ਚਨ ਰਿਪੀਟ ਹੋਇਆ ਸੀਗਾ ਜੀ। ਸੋ ਇਸ ਵਾਰ ਵੀ ਰਿਪੀਟ ਹੋ ਸਕਦਾ, ਜ਼ਰੂਰ ਧਿਆਨ ਰੱਖਿਓ। ਸੋ ਰਾਈਟ ਹੈ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਹਾਂਜੀ ਬਿਲਕੁਲ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਚਿੱਤਰ ਨਾਟਕ ਜੋ ਹੈ ਇਹਨਾਂ ਦੀ ਰਚਨਾ ਹੈ ਜੀ, ਠੀਕ ਹੈ ਜੀ। ਸਿੱਖਾਂ ਦੇ 10ਵੇਂ ਗੁਰੂ ਹਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਜ਼ਰੂਰ ਧਿਆਨ ਰੱਖਿਓ ਜਿੰਨੀ ਵੀ ਜਾਣਕਾਰੀ ਤੁਹਾਨੂੰ ਦੱਸੀ ਜਾ ਰਹੀ ਹੈ। ਤਾਂ ਹੋਪ ਕਰਦੇ ਹਾਂ ਜੀ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੀ ਹੋਏਗੀ। ਜੇਕਰ ਵਧੀਆ ਲੱਗੀ ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ, ਫਰੈਂਡ ਸਰਕਲ ਵਿੱਚ ਜ਼ਰੂਰ ਸ਼ੇਅਰ ਕਰੋ ਜੀ, ਅਤੇ ਆਉਣ ਵਾਲੀ ਵੀਡੀਓ ਤੁਹਾਨੂੰ ਟਾਈਮ ਟਾਈਮ ਆਪਣੇ ਪਹੁੰਚਦੇ ਰਹਿਣ। ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਰੱਖ ਲਿਓ, ਅਤੇ ਹੋਰ ਜਾਣਕਾਰੀ ਸਾਡੇ ਟੈਲੀਗ੍ਰਾਮ ਗਰੁੱਪ ਨੂੰ ਵੀ ਜ਼ਰੂਰ ਜੁਆਇਨ ਕਰੋ, ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ। ਤਾਂ ਮਿਲਦੇ ਹਾਂ ਜੀ ਇੱਦਾਂ ਦੀ ਇੱਕ ਹੋਰ ਨਵੀਂ ਵੀਡੀਓ ਨਾਲ, ਉਹ ਤੱਕ ਲਈ ਰੱਬ ਰਾਖਾ।